हाँ जी जसविंदर सिंह, आई एम टॉकिंग टू यू फ्रॉम एडमिंटन। नाम बोलो अपना ब्रदर। हेलो सर, मैं जसविंदर सिंह बोल रहा हूँ कपूरथले तो। ओके जी बोलो। सर मैं जिदा ना अपनी फियोंसे दी स्टूडेंट वीजे बारे थे स्पाउस वीजे बारे इन्फॉर्मेशन लेनी सी थोड़े को। बोलो के बोलो, गो अहेड। हाँ जी सर, जिदा ना जनवरी च मेरी इंगेजमेंट हुई सी, कुड़ी जी वो यूरोप रही है। ओके ओके सर, ते जिदा ना साडे पेरेंट्स चाहते हैं कि जिदा अपना 2-3 साल पहला तो जिदा रिलेशनशिप च सीगे, तो ओके साडे पेरेंट्स चाहते हैं कि जिदा साडी पहला जिदा अपने जिदा कि पहला अपना हो जाए, जिदा ना आप पहला वेल सैटल हो जाइए, जिदा ओके कोर्ट मैरिज पहला करा लिए ते विआह आप बाद शो कर दिए, हो सकता है? कनाडा नूं कोई प्रॉब्लम नहीं है, भावें तुसीं कोर्ट मैरिज अज कराओ या कल कराओ या रेगुलर मैरिज कराओ, वो कोई चक्कर नहीं है। चक्कर कुछ होर हो सकते हैं। तुसीं क्या कि तुहाडी फियांसी रहिंदी है यूरोप? यूरोप कहड़े शहर से रह रहे हैं? ਉਹ ਤੇ ਰਹਿੰਦੇ ਆ ਗ੍ਰੀਸ ਰਹਿੰਦੇ ਆ, ਜਿੱਦਾਂ ਨਾ ਉਹ ਸਟੱਡੀ ਉਹਨਾਂ ਨੇ ਆਇਲਸ ਕੀਤਾ ਹੋਇਆ ਜਿੱਦਾਂ, ਤੇ ਫਾਈਲ ਇੱਕ ਆਪਾਂ ਸੈਕਿੰਡ, ਇੰਡੀਆ ਤੋਂ ਲਗਵਾਉਣੀ ਹੋਲਡ ਹੈ। ਔਨ ਹੋਲਡ ਔਨ, ਜਸਟ ਵੇਟ। ਗ੍ਰੀਸ ਰਹਿ ਤੇ ਰਹੀ ਹੈ, ਉਹਦੇ ਕੋਲ ਪਾਸਪੋਰਟ ਗ੍ਰੀਸ ਦਾ ਹੈ, ਇੰਡੀਅਨ ਪਾਸਪੋਰਟ ਹੈ? ਨਹੀਂ ਸਰ, ਇੰਡੀਅਨ ਪਾਸਪੋਰਟ ਹੈ, ਨੈਸ਼ਨੈਲਿਟੀ ਨਹੀਂ ਹੈਗੀ ਉਹਨਾਂ ਕੋਲ ਅੱਛਾ, ਕਿੰਨੇ ਸਾਲ ਤੋਂ ਰਹਿ ਰਹੀ ਹੈ ਗ੍ਰੀਸ? ਸਰ। 6-7 ਸਾਲ ਹੋ ਗਏ ਉਹਨਾਂ ਨੂੰ। ਅੱਛਾ, ਉਹਨਾਂ ਕੋਲ ਕੋਈ ਉੱਥੇ ਜੇ ਪੱਕੇ ਕਾਗਜ਼ ਹੈ ਗ੍ਰੀਸ ਦੇ ਜਾਂ ਸਟੱਡੀ ਵੀਜ਼ਾ ਤੇ ਰਹਿ ਰਹੀ ਹੈ? हाँ जी सर, पक्के कागज है, जिदा ना पेरेंट्स रहेंगे है, जिदा वीजा है उन्होंने नहीं, वीजा तो है। व्हाट पक्के मीन्स? को, परमानेंट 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 रेजिडेंसी रेजिडेंसी है टाइप है? जिदा, बट नेशनैलिटी नहीं हैगी उन्होंने को। अच्छा, ਤੇ ਉਹਨਾਂ ਦੇ ਮਦਰ ਫਾਦਰ ਕੋਲ ਵੀ ਪੱਕੇ ਪੇਪਰ ਹੈ ਉੱਥੇ ਦੇ ਕਿ ਨਹੀਂ? हाँ जी हैगी उन्होंने को, भी हैगी है। ਅੱਛਾ। ਸੋ ਕਮਿੰਗ ਬੈਕ ਟੂ ਯੋਰ ਕੁਐਸਚਨ, ਤੁਹਾਡੀ ਇੰਗੇਜਮੈਂਟ ਹੋਈ ਹੈ ਕਿੰਨੇ ਸਾਲ ਪਹਿਲਾਂ? ਸੌਰੀ, सर हाँ जी, ਜਨਵਰੀ ਆਫ हाँ जी ਜਨਵਰੀ ਆਫ ਦਿਸ। जनवरी च हुई सी, जिदा फोटो शूट वगैरह सारा कुछ होया सी अपना। ओके ओके ਸੋ ਹੁਣ ਸਵਾਲ ਸਵਾਲ ਇਹ ਹੈ ਕਿ ਵੀ ਤੁਸੀਂ ਮੈਰਿਜ ਕਦੋਂ ਕਰਨੀ ਹੈ, ਇਹ ਸਵਾਲ ਹੈ। सर मैरिज तो मैरिज करवानी सी जिदा अक्टूबर नवंबर च, बट शायद हुण तुहानू पता ही है ना कोविड-19 करके थोड़ा जा शायद डिले हो जाए। हाँ जी, तो थोड़े को यही पर इन्फॉर्मेशन लेनी सी। इहदे नाल मतलब कनेडा दा की संबंध है, मेरे नाल की संबंध है? क्योंकि वो रह रही है ग्रीस, तुसी रह रहे हो पंजाब, कनेडा दा की हाँ चक्कर जी है इहदे विच सारा? कनेडा किस तरह दे प्लानिंग च आ गया? सर, प्लानिंग किदे आपां सेटल जिदा कनाडा होना चाहनी है जिदा। ओके ओके हाँ बट जी, हाँ जी, सो उहदे करके तुसी भावें हुण मैरिज अज कराओ या कल कराओ या 6 महीने बाद कराओ, कनेडा जाण दा किस तरह प्लान बनेगा? मतलब वो जाएगी पहला, तुसी जाओगे, कौन जाएगा पहला कनेडा? सर पहला तो ओबियसली जिदा कुड़ी जाएगी पहला है ना Why is that? ਤੁਹਾਡੀ ਕੀ ਕੁਆਲੀਫਿਕੇਸ਼ਨ? सर। मेरी जिदा मैं HMCT कीती हुई है होटल मैनेजमेंट जिदा, हाँ ते बट सर जिदा मैं स्टेबल जॉब नहीं की, 2-3 साल पहला की थी, फैमिली प्रॉब्लम करके मैंने छड़नी पी जिदा ना अपनी जॉब, 1 साल की हुई सी। ओके सो अज कल की करते हो जॉब? मतलब इनकम ਕਿੱਥੋਂ ਜਨਰੇਟ ਹੁੰਦੀ ਹੈ? सर अजकल तो जिदा मेरी इनकम तो जिदा डैड दी जिदा ना उन्होंने मेरे अकाउंट च पैसे पाए हुए सी जिदा, ओके ते बट जिदा चलो हुण तो जिदा कोई मेरी स्टेबल जॉब नहीं, जिदा मैं लोकल ही करदा जिदा जॉब जिदा। ओके आई हैव गॉट इट, आई हैव गॉट इट। मैंने समझ आ गई, दैट्स ओके। सो हुन कुड़ी दी की क्वालिफिकेशन है? सर उत्थे जिदा कुछ होर हुंदी है ना, जिदा इत्थे +2 हुंदी है, उत्थे कोई होर स्टडी हुंदी है, उस तो बाद जिदा उन्होंने आइलस कीती हुई जिदा। भाई हाँ आईलेट्स दे नहीं बाद मतलब 12वीं दे बाद कोई डिप्लोमा डिग्री वाला कीता है कि नहीं? सर कुछ नहीं कीता है। ओके सो हियर्स द प्रॉब्लम। हुन इस वक्त मतलब कोई जॉब भी कर दी है कि सिर्फ पढ़ाई है कि होर कुछ कर दी है? सर पढ़ाई पढ़ाई कर रही बस किस चीज की पढ़ाई, किस चीज का डिप्लोमा मिलेगा उन्हें? सर, जिदा कोई लिक्यू कुछ समथिंग इदा ही होंगी उत्थे कोई पढ़ाई जिदा ना ग्रीस दी, मैनू इस बारे इन्नी नॉलेज नहीं हैगी। रब जी पता तो कर लेना सी, तुहाडी इंगेजमेंट हो गई तो इन्नी नॉलेज तो करो कि भी कर की रही है की मिलेगा उन्होंने अगे। और हाँ जी, प्रॉब्लम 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 इस तरह है कि वी डोंट नो कि भी वो किस पेज से जाएगी, की उसकी क्वालिफिकेशन है, किस कोर्स पे एडमिशन लेके किस तरह जाएगी, ये बारे मैनू नहीं पता ना। सानू आईलेट्स के बारे में पता कि आईलेट्स कितना स्ट्रांग है कि नहीं है। सो वी जी आर एज्यूमिंग, असं एज्यूम ही कर सकते हैं कि वो कुल कुछ थोड़ी बहुत पढ़ाई है, उन्होंने बेस बना के हो गानू कैनेडा नू अपना उत्थे तैयारी करेगी। सो ये छे जी महीने भी लग सकते हैं, हो सकता है 1 साल भी लग जाए। लेकिन तुसी अगर जे विवाह करना है तो विवाह तुसी इमीजिएटली कर लो, ठीक है जो सर। भी रेगुलर मैरिज है। अच्छा, कोर्ट मैरिज करने की लोड़ नहीं, अगर जे दोनों परिवार अगर राजी हैं तो रेगुलर मैरिज करो तुसी।
ਜਿੰਨੀ ਤੁਹਾਡੀ ਮੈਰਿਜ ਪੁਰਾਣੀ ਹੋਏਗੀ ਉਨਾ ਹੀ ਸਪਾਊਸ ਵੀਜ਼ਾ ਲਈ ਤੁਹਾਡੇ ਲਈ ਬੈਨੀਫੀਸ਼ੀਅਲ ਹੋਏਗਾ। ਮੇਰੇ ਖਿਆਲ ਮੁੱਖ ਦੀ ਗੱਲ ਇਹ ਹੈ ਕਿ ਮੈਰਿਜ ਤੁਹਾਡੀ ਪੁਰਾਣੀ ਹੋਣੀ ਚਾਹੀਦੀ ਹੈ, ਤਾਂ ਇਮੀਡੀਏਟਲੀ ਤੁਸੀਂ ਜਦ ਵੀ ਤੁਹਾਨੂੰ ਮੌਕਾ ਮਿਲਦਾ, ਜਦ ਵੀ ਕਰੋਨਾ ਵਾਇਰਸ ਦੇ ਬਾਦਲ ਕਲੀਅਰ ਹੁੰਦੇ ਆ ਸਾਰੇ, ਤਾਂ ਤੁਸੀਂ ਜਾ ਕੇ ਮੈਰਿਜ ਕਰੋ, ਆਪਣੀ ਪ੍ਰੋਪਰ ਮੈਰਿਜ, ਭਾਵੇਂ ਛੋਟੀ ਮੈਰਿਜ ਕਰ ਲਓ, ਗੁਰਦੁਆਰੇ ਜਾ ਕੇ ਨਿਕਾਹ ਕਰ, ਆਨੰਦ ਕਾਰਜ ਕਰਕੇ ਤੁਸੀਂ ਆਪਣਾ ਮੈਰਿਜ ਮੈਰਿਡ ਬਣੋ। ਸਰ ਜਿੱਦਾਂ ਇੰਗੇਜਮੈਂਟ ਵੀ ਹੋਈ ਸੀ, ਜਿੱਦਾਂ ਉਹਦੇ ਚ ਗੈਦਰਿੰਗ ਚ ਜਿੱਦਾਂ ਆਪਣੇ ਕਲੋਜ਼ ਹੀ ਰਿਲੇਟਿਵ ਸੀਗੇ ਸਾਰੇ ਜਿੱਦਾਂ, ਨਾ ਯਾ ਚਲੋ ਇੰਗੇਜਮੈਂਟ ਜੋ ਹੋ ਗਈ ਹੋ ਗਈ, ਮੈਂ ਤੁਹਾਨੂੰ ਸਿਰਫ ਰਿਕਮੈਂਡ ਇਹ ਕਰ ਰਿਹਾ ਕਿ ਤੁਸੀਂ ਆਪਣੀ ਰੈਗੂਲਰ ਮੈਰਿਜ ਕਰੋ, ਉਹਨੂੰ ਤੁਸੀਂ ਭਾਵੇਂ ਇੰਡੀਆ ਬੁਲਾ ਲਓ, ਇੰਡੀਆ ਕੇ ਕਰ ਸਕਦੇ ਇੰਡੀਆ ਕਰ ਲਓ, ਜੇ ਤੁਸੀਂ ਯੂਰਪ ਤੁਹਾਡਾ ਕੋਲ ਵੀਜ਼ਾ ਹੈ ਨਹੀਂ ਤੁਸੀਂ ਜਾ ਨਹੀਂ ਸਕਦੇ, ਮੇਰੇ ਖਿਆਲ ਜੇ ਜਾਓਗੇ ਉੱਥੇ ਤੁਹਾਡੇ ਕੋਲ ਮਤਲਬ ਪੂਰੀ ਗੈਦਰਿੰਗ ਨਹੀਂ ਹੋਣੀ। ਲੈਟਰ ਕਮ ਬੈਕ ਟੂ ਇੰਡੀਆ ਜਦ ਵੀ ਇਹ ਸਾਰਾ ਕਲੀਅਰ ਹੁੰਦਾ, ਇੰਡੀਆ ਆ ਕੇ ਉਹਨੂੰ ਕਹੋ ਕਿ ਮੈਰਿਜ ਕਰੇ। ਮੈਰਿਜ ਕਰਨ ਦੇ ਬਾਅਦ ਇੱਕ ਚੀਜ਼ ਹੋਰ ਕਰਨੀ ਹੈ ਜਿਹੜੀ ਮਤਲਬ ਬਹੁਤ ਜ਼ਰੂਰੀ ਹੈ, ਕਿ ਮੈਰਿਜ ਕਰਨ ਦੇ ਬਾਅਦ ਹਸਬੈਂਡ ਵਾਈਫ ਨੇ ਇਕੱਠੇ ਇੰਡੀਆ ਰਹਿਣਾ, ਐਟਲੀਸਟ ਕੁਛ ਮਹੀਨੇ, ਅਤੇ 2 ਮਹੀਨੇ, 3 ਮਹੀਨੇ, 4 ਮਹੀਨੇ, ਜਿੰਨੇ ਵੱਧ ਤੋਂ ਵੱਧ ਮਹੀਨੇ ਤੁਸੀਂ ਇਕੱਠੇ ਰਹਿ ਸਕਦੇ ਹੋ, ਉਹ ਜ਼ਰੂਰੀ ਹੈ ਕਰਨਾ। ਠੀਕ ਹੈ ਸਰ, ਠੀਕ ਹੈ ਸਰ, ਫਿਰ ਜਾ ਕੇ ਸਟੂਡੈਂਟ ਵੀਜ਼ਾ ਬਾਰੇ ਸੋਚਣਾ। ਠੀਕ ਸਰ, ਸਰ ਨੈਕਸਟ ਕੁਐਰੀ ਸੀਗੀ, ਜਿੱਦਾਂ ਨਾ ਪਿਛਲੇ ਸਾਲ ਜਿੱਦਾਂ ਮੈਂ ਵਿਜ਼ਟਰ ਵੀਜ਼ੇ ਲਈ ਵੀ ਅਪਲਾਈ ਕੀਤਾ ਸੀਗਾ ਜਿੱਦਾਂ ਕੈਨੇਡਾ ਲਈ, ਜਿੱਦਾਂ ਹੋਰ ਰਿਫਿਊਜ਼ਲ ਹੋ ਗਿਆ ਸੀ ਜਿੱਦਾਂ ਲੱਗੀ ਸੀ ਮੇਰੀ, ਉਹਦਾ ਜਿੱਦਾਂ ਕੋਈ ਇਫੈਕਟ ਪਵੇਗਾ ਜਿੱਦਾਂ ਆ ਵੀਜ਼ੇ ਤੇ? ਬਿਲਕੁਲ ਬਿਲਕੁਲ ਇਫੈਕਟ ਪੈਣਾ, ਕਿਉਂਕਿ ਪਹਿਲਾਂ ਹੀ ਤੁਹਾਡੀ ਕੈਨੇਡਾ ਦੀ ਕਹਾਣੀ ਸ਼ੁਰੂ ਹੋ ਚੁੱਕੀ, ਤੁਹਾਡੀ ਕਲਾਇੰਟ ਆਈਡੀ ਬਣ ਚੁੱਕੀ ਹੈ, ਤੁਹਾਡੀ ਇਨਫੋਰਮੇਸ਼ਨ ਆਲਰੇਡੀ ਜਨਰੇਟ ਹੋਣਾ ਸ਼ੁਰੂ ਹੋ ਗਈ, ਤਾਂ ਇਸ ਕਰਕੇ ਹੋਰ ਜ਼ਿਆਦਾ ਤੁਹਾਡੇ 'ਤੇ ਫੋਕਸ ਆਏਗਾ ਕਿ ਵੀ ਤੁਸੀਂ ਇਹ ਮੈਰਿਜ ਕਿਉਂ ਕਰਾਈ, ਯੂਰਪ ਦੀ ਕਿਉਂ ਕਰਾਈ ਤੁਸੀਂ ਕੁੜੀ ਨਾਲ, ਫਿਰ ਉਹ ਇਹ ਸਾਰਾ ਪਲੈਨਿੰਗ ਕਰਕੇ ਕੈਨੇਡਾ ਜਾ ਰਹੀ ਹੈ, ਇਹ ਸਾਰਾ ਹੁਣ ਸ਼ੱਕ ਦੇ ਘੇਰੇ ਸ਼ੁਰੂ ਹੋ ਗਏ ਤੁਹਾਡੇ ਜਿਹੜੀ ਫਾਈਲ 'ਤੇ। ਸੋ ਇਸ ਕਰਕੇ 2 ਗੱਲਾਂ ਦੁਬਾਰਾ ਮੈਂ ਰਿਪੀਟ ਕਰਦੇ ਹਾਂ, ਮੈਰਿਜ ਤੁਸੀਂ ਐਸ ਅਰਲੀ ਐਸ ਪੋਸੀਬਲ ਕਰਾਓ, ਰੈਗੂਲਰ ਮੈਰਿਜ, ਸਿਰਫ ਕੋਰਟ ਮੈਰਿਜ ਨਾਲ ਗੱਲ ਨਹੀਂ ਬਣਨੀ, ਰੈਗੂਲਰ ਮੈਰਿਜ ਕਰਾਓ, ਅਤੇ ਮੈਰਿਜ ਦੇ ਬਾਅਦ ਹਸਬੈਂਡ ਵਾਈਫ ਦਾ ਇਕੱਠੇ ਰਹਿਣਾ ਬਹੁਤ ਹੀ ਜ਼ਰੂਰੀ ਹੈ, ਬਹੁਤ ਹੀ ਲਾਜ਼ਮੀ ਹੈ, ਐਸ ਮਚ ਐਸ ਪੋਸੀਬਲ, 3-4 ਮਹੀਨੇ 6 ਮਹੀਨੇ, ਈਵਨ ਮੋਰ ਇਫ ਯੂ ਵਾਂਟ, ਫਿਰ ਉਹਦੇ ਬਾਅਦ ਕੁਝ ਪੰਗਾ ਲੈਣਾ, ਅਦਰਵਾਈਜ਼ ਉਹਨਾਂ ਨੇ ਤੁਹਾਡਾ ਸਪੋਸ ਵੀਜ਼ਾ ਪਹਿਲੀ ਵਾਰ 'ਚ ਫਿਰ ਦੁਬਾਰਾ ਡਿਨਾਈ ਕਰ ਦੇਣਾ। ਸਰ ਵੈਸੇ ਜਿੱਦਾਂ ਰਿਫਿਊਜ਼ਲ ਲੱਗੀ ਹੋਈ, ਪੋਸੀਬਿਲਿਟੀ ਹੈਗੀ ਵੈਸੇ ਫਿਰ ਵੀ ਥੋੜੀ ਬਹੁਤੀ ਵੀਜ਼ਾ ਦੀ? ਪੋਸੀਬਿਲਿਟੀ ਤਾਂ ਹਮੇਸ਼ਾ ਹੁੰਦੀ ਹੈ, ਭਾਵੇਂ ਰਿਫਿਊਜ਼ ਹੋ ਜਾਏ, ਪੋਸੀਬਿਲਿਟੀ ਤੇ ਕੈਨੇਡਾ ਦੀ ਮਤਲਬ ਉਹ ਮਨਾ ਨਹੀਂ ਕਰਦੇ, ਤੁਸੀਂ ਦੁਬਾਰਾ ਅਪਲਾਈ ਕਰ ਸਕਦੇ ਹੋ, ਅਗਰ ਸਰਕਮਸਟੈਂਸਿਸ ਅਗਰ ਤੁਹਾਡੇ ਇੰਪਰੂਵ ਹੁੰਦੇ ਤਾਂ ਦੁਬਾਰਾ ਅਪਲਾਈ ਕਰ ਸਕਦੇ ਹੋ। ਮੇਰੇ ਕੋਲ ਕਈ ਕੇਸਿਸ ਹੈ ਇਸ ਤਰ੍ਹਾਂ ਜਿਹੜੇ 4 ਵਾਰ 5 ਵਾਰ 6 ਵਾਰ ਵੀ ਰਿਫਿਊਜ਼ਲ ਦੇ ਬਾਅਦ ਉਹਨਾਂ ਦਾ ਵੀਜ਼ਾ ਲੱਗੇ ਹੋਏ ਆ। ਬਾਕੀ ਮੇਰਾ ਸੁਝਾਵ ਇਹ ਹੈ ਕਿ ਅਗਰ ਜੇ ਉਹ ਆਲਰੇਡੀ ਗ੍ਰੀਸ ਰਹਿ ਰਹੀ ਹੈ, ਜੇ ਤੁਸੀਂ ਮੈਰਿਜ ਕਰਦੇ ਹੋ, ਤੁਸੀਂ ਜਾ ਕੇ ਗ੍ਰੀਸ ਕਿਉਂ ਨਹੀਂ ਰਹਿੰਦੇ ਉਹਦੇ ਨਾਲ, ਕੈਨੇਡਾ ਕਿਉਂ ਜਾ ਕੇ ਤੁਸੀਂ ਪਹਿਲਾਂ ਇੱਦਾਂ ਪੰਗਾ ਲੈ ਰਹੇ ਹੋ? ਅਗਰ ਤੁਸੀਂ ਮੈਰਿਜ ਕਰਨ ਦੇ ਬਾਅਦ, ਮੇਰੀ ਗੱਲ ਸੁਣ ਲਓ ਪਹਿਲਾਂ ਇੱਕ ਸੈਕਿੰਡ, ਅਗਰ ਜੇ ਮੈਰਿਜ ਕਰਨ ਦੇ ਬਾਅਦ ਹਸਬੈਂਡ ਵਾਈਫ ਨੇ ਇਕੱਠੇ ਰਹਿਣਾ, ਜਾਂ ਤੁਸੀਂ ਪੰਜਾਬ ਰਹਿ ਲਓ, ਜਾਂ ਤੁਸੀਂ ਜਾ ਕੇ ਗ੍ਰੀਸ ਰਹਿ ਲਓ, ਗ੍ਰੀਸ ਵੀ ਅਗਰ ਕੋਈ ਇਸ ਤਰ੍ਹਾਂ ਦੀ ਕੋਈ ਅਗਰ ਵਿਚ ਆਈ ਡੋਂਟ ਨੋ, ਗ੍ਰੀਸ ਵਿੱਚ ਅਗਰ ਇਸ ਤਰ੍ਹਾਂ ਦੀ ਕੋਈ ਕੋਈ ਵੀਜ਼ਾ ਕੈਟੇਗਰੀ ਹੈ ਜਿਹਨੂੰ ਲੈ ਕੇ ਹਸਬੈਂਡ ਵੀ ਨਾਲ ਰਹਿ ਸਕਦਾ ਹੈ ਵਿਦ ਵਾਈਫ ਇਨ ਗ੍ਰੀਸ, ਤੇ ਮੇਰੇ ਖਿਆਲ ਹੈ ਕਿ ਆਈ ਰਿਕਮੈਂਡ ਕਿ ਤੁਸੀਂ ਉਹ ਵੀ ਕਰ ਸਕਦੇ ਹੋ। ਠੀਕ ਹੈ ਸਰ, ਠੀਕ ਹੈ ਸਰ। ਇੱਕ ਹੋਰ ਕੁਐਸਚਨ ਸੀਗਾ, ਜਿੱਦਾਂ ਜਦੋਂ ਆਪਣਾ 2-3 ਸਾਲ ਦਾ ਜਿੱਦਾਂ ਰਿਲੇਸ਼ਨਸ਼ਿਪ ਸੀਗਾ ਸੀਗਾ ਸਾਡੀ, ਜਿੱਦਾਂ ਇਨੀਸ਼ੀਅਲੀ ਚੈਟ ਸੀਗੀ ਜਿੱਦਾਂ ਉਹ ਇੰਸਟਾਗ੍ਰਾਮ ਵਗੈਰਾ ਤੇ ਮੈਸੰਜਰ ਤੇ ਸੀ, ਉਹ ਅਪਰੂਵਲ ਹੈਗੀ ਜਿੱਦਾਂ ਚੈਟ, ਭਾਵੇਂ ਕੋਈ ਇੰਸਟਾਗ੍ਰਾਮ ਹੋ, ਫੇਸਬੁੱਕ ਹੋ, ਵਟਸਐਪ ਹੋ, ਡਜ਼ਨਟ ਮੈਟਰ, ਚੈਟ ਚੈਟ ਹੈ। ਚੈਟ ਦਾ ਇੱਕ ਪਰਪਸ ਇਹ ਹੈ ਕਿ ਸੀਕੁਐਂਸ ਆਫ ਇਵੈਂਟਸ ਦੇਖਦੇ ਹਾਂ ਕਿ ਵੀ ਕਿੱਥੋਂ ਗੱਲਬਾਤ ਸ਼ੁਰੂ ਹੋਈ ਹੈ, ਸੋ ਚੈਟ ਇਜ਼ ਆਲਵੇਜ਼ ਹੈਲਪਫੁਲ। ਹਾਂਜੀ ਸਰ, ਜਿੱਦਾਂ ਪਹਿਲਾਂ 1-2 ਸਾਲ ਜਿੱਦਾਂ ਉਹ ਇੰਡੀਆ ਆਉਂਦੇ ਸੀ ਜਿੱਦਾਂ, ਨਾ ਸਾਡੇ ਕੋਲ ਘਰਦਿਆਂ ਨੂੰ ਇੰਨਾ ਪਤਾ ਨਹੀਂ ਸੀਗਾ ਸਾਡੇ ਰਿਲੇਸ਼ਨ ਬਾਰੇ, ਸਾਡੇ ਕੋਲ ਪਿਕਸ ਬਹੁਤ ਰੇਅਰ ਹੈ ਜਿੱਦਾਂ ਉਹ ਟਾਈਮ ਦੀਆਂ, ਦੋਸਤ ਜਿੱਦਾਂ ਸ਼ੁਰੂਆਤੀ ਡੇਜ਼ ਦੀਆਂ, ਨਾ 1-2 ਪਿਕਸ ਹੀ ਹੈ ਜਿੱਦਾਂ। ਫਿਰ ਤੇ ਹੋਰ ਵੀ ਜ਼ਿਆਦਾ ਜ਼ਰੂਰੀ ਹੈ, ਕਿ ਵਿਆਹ ਕਰਨ ਦੇ ਬਾਅਦ ਤੁਸੀਂ ਕੁਛ ਟਾਈਮ ਹਸਬੈਂਡ ਵਾਈਫ ਸਪੈਂਡ ਕਰੋ, ਅਤੇ ਨਾਲ ਹੋਰ ਵੀ ਪਿਕਸ ਜਨਰੇਟ ਹੋਣਗੀ, ਅਗਰ ਜੇ ਪੁਰਾਣੀ ਪਿਕਸ ਨਹੀਂ ਹੈ ਤੇ ਹੁਣ ਵੀ ਟਾਈਮ, ਹੁਣ ਟਾਈਮ ਹੈ ਪਿਕਸ ਜਨਰੇਟ ਕਰਨ ਦਾ। ਹਾਂਜੀ, ਬਟ ਸਰ ਜਦੋਂ ਜਸਟ ਆਈਡੀਅਲੀ ਅਗਰ ਜੇ ਤੁਸੀਂ ਇਵੈਂਟ ਹੋਈ ਹੈ, ਫਿਰ ਸਾਡੇ ਕੋਲ ਬਹੁਤ ਸਾਰੀਆਂ ਪਿਕਸ ਹੈਗੀਆਂ, ਫਿਰ ਆਪਾਂ ਘੁੰਮਣ ਫਿਰਨ ਗਏ ਹਾਂ। ਪਰ ਠੀਕ ਹੈ, ਦੱਸ ਓਕੇ, ਆਲ ਪਿਕਚਰਸ ਆਰ ਇਨਕਲੂਡਿਡ ਐਂਡ ਦੇ ਵਿਲ ਮੈਟਰ, ਪਰ ਬਾਰ ਬਾਰ ਮੇਰਾ ਫੋਕਸ ਇਹ ਹੈ ਕਿ ਤੁਸੀਂ ਮੈਰਿਜ ਐਸ ਸੂਨ ਐਸ ਪੋਸੀਬਲ ਕਰੋ, ਰੈਗੂਲਰ ਮੈਰਿਜ ਕਰੋ, ਹਸਬੈਂਡ ਵਾਈਫ ਇਕੱਠੇ ਰਹੋ, ਇੰਡੀਆ ਰਹਿਣਾ ਇੰਡੀਆ ਰਹਿ ਲਓ, ਅਗਰ ਯੂਰਪ ਰਹਿਣਾ ਯੂਰਪ ਲਓ, ਫਿਰ ਉਹਦੇ ਬਾਅਦ 1 ਸਾਲ ਬਾਅਦ ਫਿਰ ਪੰਗਾ ਲੈਣਾ ਕੈਨੇਡਾ ਦਾ, ਅਦਰਵਾਈਜ਼ ਮੰਨ ਕੇ ਚੱਲੋ ਕਿ 99.9% ਤੁਹਾਡਾ ਮਤਲਬ ਪਹਿਲੀ ਵਾਰ 'ਚ ਰਿਫਿਊਜ਼ ਹੋ ਜਾਣਾ। ਓਕੇ ਸਰ, ਓਕੇ ਸਰ। ਸਰ ਇਹੀ ਕੁਐਰੀ ਸੀਗੀਆਂ, ਜਿੱਦਾਂ ਬਹੁਤ ਜਣਿਆਂ ਤੋਂ ਮੈਂ ਜਿੱਦਾਂ ਪਤਾ ਆਪਾਂ ਕੀਤਾ, ਹੈ ਨਾ ਕਨਫਰਮ, ਜਿੱਦਾਂ ਆਪਾਂ ਤਸੱਲੀ ਜਿਹੀ ਨਹੀਂ ਹੋਈ ਜਿਹੜੀ ਤੁਹਾਡੇ ਕੋਲ ਹੋਈ। ਥੈਂਕ ਯੂ ਵੈਰੀ ਮੱਚ, ਥੈਂਕ ਯੂ ਮੈਮ, ਬਹੁਤ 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 ਤੁਹਾਡੀ ਮਿਹਰਬਾਨੀ, ਤੁਹਾਡਾ ਕੰਮ ਬਣਨਾ ਚਾਹੀਦਾ, ਤੁਹਾਨੂੰ ਤੁਹਾਨੂੰ ਫਾਇਦਾ ਹੋਏਗਾ, ਦਿਸ ਇਜ਼ ਵਾਟ ਆਈ ਕੈਨ
ਜੋ ਰਾਈਟ ਕੋਈ ਵੀ ਵੀਜ਼ਾ ਐਪਲੀਕੇਸ਼ਨ ਕੋਈ ਵੀ ਵੀਜ਼ਾ ਕੈਟੇਗਰੀ ਦੇ ਬਾਰੇ ਐਕਚੁਅਲੀ ਮਾਲੂਮਾਤ ਹਾਸਲ ਕਰਨਾ ਬਹੁਤ ਜ਼ਰੂਰੀ ਹੈ ਕਿ ਇਹਦੇ ਵਿੱਚ ਕੀ ਰਿਕੁਆਇਰਮੈਂਟ ਹੈ ਕਿਹੜੇ ਕਿਹੜੇ ਪ੍ਰੋਵੀਜ਼ਨ ਅੱਜ ਕੱਲ੍ਹ ਉਹ ਚੈੱਕ ਕਰਦੇ ਹੈ ਸੋ ਅਗਰ ਉਹ ਕੋਈ ਫੋਲੋ ਕਰਦਾ ਹੈ ਤਾਂ ਵੀਜ਼ਾ ਲੱਗੇਗਾ ਜ਼ਰੂਰ ਲੋਕਾਂ ਨੂੰ ਪਤਾ ਨਹੀਂ ਹੁੰਦਾ ਐਕਚੁਅਲੀ ਉਹ ਫਿਰ ਨੇੜੇ 'ਚ ਤੀਰ ਸੱਟਦੇ ਹੈ ਕਿ ਵੀ ਪਤਾ ਨਹੀਂ ਸ਼ਾਇਦ ਲੱਗ ਜਾਏ ਤੁੱਕਾ ਲੱਗ ਜਾਏ ਵਿਚ ਇਜ਼ ਨੋਟ ਗੋਇੰਗ ਟੂ ਹੈਪਨ ਸੋ ਜਸਟ ਟੂ ਸਮਰਾਈਜ਼ ਇੱਕ ਵਾਰ ਦੁਬਾਰਾ ਸਮਰਾਈਜ਼ ਕਰਦੇ ਹਾਂ ਮੈਰਿਜ ਕਰਨਾ ਜ਼ਰੂਰੀ ਹੈ ਤੁਹਾਡਾ ਐਸ ਸੂਨ ਐਸ ਪੋਸੀਬਲ ਦੂਸਰਾ ਮੈਰਿਜ ਦੇ ਬਾਅਦ ਹਸਬੈਂਡ ਵਾਈਫ ਦੇ ਇਕੱਠੇ ਰਹਿਣਾ ਬਹੁਤ ਜ਼ਰੂਰੀ ਹੈ ਐਸ ਮੱਚ ਐਸ ਲੌਂਗ ਐਸ ਪੋਸੀਬਲ ਮੈਂ ਪ੍ਰੀਫਰ ਕਰਦਾ ਕਿ ਅਗਰ ਉਹ ਯੂਰਪ ਰਹਿ ਰਹੀ ਹੈ ਅਗਰ ਯੂਰਪ ਕੋਲ ਉਹਦਾ ਜੋ ਵੀ ਦੇ ਜਿਹੜੇ ਸੈਟਅਪ ਹੈ ਉਹਦਾ ਜਾਂ ਜਿਹੜੇ ਤੁਹਾਡੇ ਇਨਲੋਸ ਵਾਲਾ ਜੋ ਵੀ ਕੁਛ ਹੈ ਕੋਸ਼ਿਸ਼ ਕਰੋ ਕਿ ਵੀ ਕਿ ਵੀ ਤੁਸੀਂ ਵੀ ਯੂਰਪ ਜਾ ਕੇ ਰਹਿ ਲਓ ਐਟਲੀਸਟ 6 ਮੰਥਸ ਔਰ 12 ਮੰਥਸ ਉਹਦੇ ਬਾਅਦ ਫਿਰ ਕੋਈ ਇਸ ਤਰ੍ਹਾਂ ਦੀ ਚੀਜ਼ ਕਰਨਾ ਫਿਰ ਤੁਹਾਡਾ ਵੀਜ਼ਾ ਸਪਾਊਸ ਵੀਜ਼ਾ ਮਤਲਬ ਇਜ਼ ਅ ਗੁੱਡ ਚਾਂਸਿਸ ਕਿ ਇਮੀਡੀਏਟਲੀ ਉੱਥੋਂ ਹੀ ਯੂਰਪ ਤੋਂ ਹੀ ਲੱਗ ਜਾਏਗਾ ਤੁਹਾਨੂੰ ਇੰਡੀਆ ਆਉਣ ਦੀ ਲੋੜ ਨਹੀਂ ਪੈਣੀ ਠੀਕ ਹੈ ਸਰ ਠੀਕ ਸਰ ਓਕੇ ਸਰ ਥੈਂਕ ਯੂ ਥੈਂਕ ਯੂ ਸਰ ਸਤਿ ਸ਼੍ਰੀ ਅਕਾਲ ਥੈਂਕ ਯੂ ਸਰ ਸਤਿ ਸ਼੍ਰੀ ਅਕਾਲ